ਤੇ ਕੋਈ ਪੱਬਾਂ ਭਾਰ ਹੋ ਕੇ ਨੰਗ ਸਾਰਿਆਂ ਦੀ ਜਾਂਦੀ ਹੈ। ਪੈਸਾ ਬੜੀ ਸ਼ੈ ਆ, ਸਾਹ ਸਾਹ ਨਾਲ ਲੋੜ ਆ, ਹਰ ਕਿਸੇ ਨੂੰ ਲੋੜ ਆ ਪੈਸੇ ਦੀ ਕਦਰ ਤੋਂ ਇਨਕਾਰੀ ਨਹੀਂ। ਪਰ ਮੈਂ ਕਹਿੰਦਾ ਜਿੱਥੇ ਪੈਸਾ ਬਾ ਮੁਕਾਬਲਾ ਰਿਸ਼ਤੇ ਹੋਣ ਜਾਂ ਇਨਸਾਨੀਅਤ ਹੋਵੇ ਨਾ, ਉੱਥੇ ਪੈਸੇ ਨੂੰ ਤਰਜੀਹ ਨਹੀਂ ਦੇਣੀ ਚਾਹੀਦੀ। ਮੈਂ ਤੈਨੂੰ ਗੱਲ ਸੁਣਾਉਣਾ ਇੱਕ, ਬਈ ਮੁੰਡਾ ਮਾਂ ਪਿਓ ਨੇ ਆਪਣੀ ਘਰ ਦੀ ਹਰ ਸ਼ੈ ਵੇਚ ਵਟਾ ਕੇ ਯੂਰਪ 'ਚ ਘੱਲਿਆ। ਉਹ 10 ਸਾਲ ਹੋ ਗਏ, ਉਹਨੇ ਮੁੜ ਕੇ ਟੈਲੀਫੋਨ ਹੀ ਨਾ ਕੀਤਾ। ਤੇ ਉਹਦਾ ਪਿਓ ਮਰ ਗਿਆ, ਉਹ ਆ ਨਾ ਸਕਿਆ।